ਬੋਤਲਾਂ ਦੇ ਵੈਣਾ ਡੀਜੇ ਪਲੋਟੀ ਬੀਟ ਵੱਜਦੀ ਰਪੀਟ ਚੰਡੀਗੜ੍ਹ ਦੀਆਂ ਗੱਡੀਆਂ ਚ ਵੈਣਾ ਚੰਡੀਗੜ੍ਹ ਦੀਆਂ ਗੱਡੀਆਂ ਚ ਹਾਂ ਕੋਕ ਹੱਥ ਪੱਕੀ ਵਾਲੇ ਯਾਰ ਦੀ ਪੜਾਈ ਕਦੇ ਰੁੱਸ ਗਏ ਤੇ ਯਾਰੋ ਕਦੇ ਮੰਨ ਗਏ ਖਾਣੇ ਵਿੱਚ ਜਾ ਕੇ ਪਾਵੇ ਦਾ ਪੱਟਲ ਖਾਦੀ ਨਾਲੇ ਕੁੱਟ ਕੇ ਤੇ ਨਾਲੇ ਸ਼ੀਸ਼ਾ ਭੰਨ ਗਏ ਹੋਟਾਲੇ ਵਿੱਚ ਜਾ ਕੇ ਪਾਵੇ ਦਾ ਪੱਟਲ ਖਾਦੀ ਨਾਲੇ ਕੁੱਟ ਕੇ ਤੇ ਨਾਲੇ ਸ਼ੀਸ਼ਾ ਭੰਨ ਗਏ ਪਿੰਡੋਂ ਸਰਪੰਚ ਵੀ ਮੱਥਾ ਉਹਨੂੰ ਟੇਕੇ ਨੀ ਠੋਕਣ ਲੱਗਾ ਨਾ ਜ਼ਿੰਗਾ ਅੱਗਾ ਪਿੱਛਾ ਵੇਖੇ ਨੀ ਪਿੰਡੋਂ ਸਰਪੰਚ ਵੀ ਮੱਥਾ ਉਹਨੂੰ ਟੇਕੇ ਨੀ ਠੋਕਣ ਲੱਗਾ ਨਾ ਜ਼ਿੰਗਾ ਅੱਗਾ ਪਿੱਛਾ ਵੇਖੇ ਨੀ ਤੇ ਕਚਹਿਰੀ ਕੇਸ ਪੈਣ ਲੱਗਿਆ ਮੁੰਡਾ 100 ਦਿਨ ਘਰੋਂ ਬਾਹਰ ਰਹਿਣ ਲੱਗਿਆ ਦਿੱਲੀ ਦੀ